हाँ जी सत श्रीकाल जी सारे नूं होप सो सारे ठीक हो जी। वेलकम टू द न्यू व्लॉग गाइस। ते मॉर्निंग दे हो गए ने 6:45 ते हुण चलने जी आपां कॉलेज। ते अज है जी फर्स्ट सेमेस्टर दी लास्ट क्लास। ते मोस्ट अवेटेड व्लॉग आ जिन्हें सारे ने मैनू मैसेज भी किए, ईवन इंस्टाग्राम ते 9 to 10 मैसेज एंड कमेंट्स भी आ गए सी कि जॉर्ज ब्राउन कॉलेज ते प्लेसमेंट टेस्ट ते किन्ने दिन क्लासां हुंदे ने व्लॉग बनाओ। ते अज दा व्लॉग उसे टॉपिक ते होण वाला है। ते चलदे आ ते करदे आ अज दा व्लॉग स्टार्ट। चुकी है जी मॉर्निंग एंड आपां तुहानूं दिखाने आ घर दे बाहर ही की कहिंदे आ जी सामने बस स्टॉप आ ते उत्थे जाके दिखाना तुहानूं। बाहर निकलदे सार ही इह आ जी अपनी मैक मर्ची जो कि काफ़ी वड्डी रोड है, इत्थे बसां चलदियां ने एंड आ रहे आ जी बस स्टॉप। बस इन्नी दूर आपां नूं चलना पैंदा घर तों। ते हुण करदे आ जी बस का वेट ते मिलते हैं हुण जाके सीधा कॉलेज। हाँ जी गाइस सो फाइनली हम अपने जॉर्ज ब्राउन कॉलेज सेंट जेम कैंपस पहुँच चुके हैं और अपने नाल है जी विनय भाई। तो माड़ा जहा अपनी इंट्रोडक्शन देंगे भाई ते उस तो बाद अपनी क्लास भी है, बट आप पहला थोड़े लिए वीडियो बना रहे हैं दैन उस तो बाद अपना क्लास भी लानी है ते अपने इंट्रोडक्शन दो बे। सत श्री अकाल भाई सारे। मेरा नाम विनायक है जी ते मैं पंजाब हुशियारपुर तो बिलोंग करदा। तो इतने मैं जॉर्ज ब्राउन सैप्टेंबर इनटेक आया सीगा। मेरा कोर्स है इवेंट प्लैनिंग का। तो फिलहाल साडा फर्स्ट सेमेस्टर मुक चलिया ऑलमोस्ट। अच्छ लास्ट क्लास ही अपने फर्स्ट सेमेस्टर की। तो काफ़ी ज़्यादा ईवन के मैं 10 to 11 मैसेज भी आया जिदा मैं तुम्हें दसिया। तो नाले कमेंट्स भी आ रहे थे प्लेसमेंट टेस्ट के बारे दसो। एंड जो असी कैनेडा आए थे मैं भी 1-2 months पहला काफ़ी रिसर्च की थी यूट्यूब पर प्लेसमेंट टेस्ट बारे जो कि मतलब बहुत मोस्ट अवेटेड व्लॉग सीगा। तो बट उसकी प्रॉपर इन्फॉर्मेशन मैं भी यूट्यूब तो नहीं मिली सी, बट असी एक्सपीरियंस कर लिया। आप टेस्ट दिता सीगा मैं ते भाई ने ते असी दिता सी ऑफलाइन इत्थे आके। तो अपना एक्सपीरियंस शेयर करदे आ नाले तुहानू दसदे आ ते इनफॉर्मेटिव व्लॉग होगा पूरा देखियो। तो करदे आ अज दा व्लॉग स्टार्ट। तो प्लेसमेंट टेस्ट जो मैं इंडिया सेगा तो मैं एक मेरे इतने फ्रेंड है तो उन्होंने मैंने इनफॉर्म किया दो तरह के होंगे है। एक तो होंगे अपना ऑफलाइन जो कॉलेज आकर देना, एक होंगे ऑनलाइन। तो जी ऑनलाइन की जी पॉसिबिलिटी होंगी बहुत घट होंगी है, वो एक बहुत ही मतलब रीज़न देना पैंता अपन, कोई मतलब क्रूशल रीज़न देना पैंता जिद करके भी कॉलेज एक्सैप्ट करे साड़ी जी रिक्वेस्ट है। बट ज़्यादातर टेस्ट जो होंगे ऑफलाइन ही लेंगे, ऑफलाइन होंगे कॉलेज के। सो जो मैं अपना टेस्ट दिता स बेसिकली जो टेस्ट होंदा है ये होंदा कॉलेज लैवल का, यानी कि कॉलेज लैवल में जो स्टूडेंट है वह मीट कर रहा। तो यह बेसिकली दो सब्जेक्ट्स का होंदा, एक होंदा इंग्लिश का तो एक मैथ का होंदा सिर्फ फर्स्ट सेमेस्टर के। जो आप बेसिकली सेंटर जाना अपना तो उत्थे टेस्ट दे देना नॉर्मल होंदा। जिदा आप आइल्स के टास्क 2 का आप एसे लिखते हैं इंग्लिश के, बेसिकली वो होंदा तो रीडिंग आ जाती है। उस तो बाद MCQs वगैरह आप करने होंगे मार्क वगैरह। तो ज़्यादा कुछ हार्ड नहीं होंगे जनरल, जिदा आपका अपना आइल्स में आता उस सेम लैवल का होंगे। तो अदर मैथ का होंगे जो कि सानू नहीं मतलब साढ़े वे नहीं कोर्स के रिक्वायरमेंट नहीं, असी मैथ्स का नहीं दिता सी। असी दोवां ने ऑफलाइन आके इंग्लिश का प्लेसमेंट टेस्ट दिता सी। इहदा जिहड़ा मटीरियल आ इह शायद तुसीं STUV तो भी है ना पाया होया, उन्होंने जिते थोड़ा पोर्टल आ उत्थे उन्होंने पाया होया। तो उत्थे जाके तुसीं इहदा मटीरियल मतलब तुसीं प्रैक्टिस करनी है इंडिया या इत्थे आके भी तुसीं उधर जाके प्रैक्टिस कर सकते हैं। तो भाई थोड़ा बहुत और दसणगे प्लेसमेंट टेस्ट बारे कि किवें पास होना, मतलब जिवें भाई पास होया सी या असीं पास होए सी जिवें उन्होंने दस्सिया सी ओह वी दसणगे भाई। तो क्लीयरेंस इंग्लिश के लैवल के क्लीयरेंस तो बाद दो सब्जेक्ट्स बन जाते होंगे, एक होंगे कॉम 1000 एक होंगे कॉम 2000। जो कॉम 1000 होंगे वह होंगे फाउंडेशन लैवल का होंगे, यानी कि जो कॉलेज के लैवल तो थोड़ा घट होंगे जोड़ा मतलब एक रेगुलर पढ़ाया जाता उतो घट। तो जो दूजा होंगे कॉम 2000 वो आप मतलब कॉलेज लैवल की स्टडी करते हैं इंग्लिश के। जो यदा रिजल्ट होंगे है रिजल्ट वो मतलब सानू कोई अवेलेबल नहीं होंगे, जिदे आप टेस्ट सेंटर अपना एग्जाम देवे उस तो बाद टेस्ट सेंटर तो बाहर आवेंगे उन्होंने ना ही दस देना भी तुम पास हो या फिर फेल हो। जो तुम पास हो गए तो थोड़ा मिलता है कॉम 2000 जो कि कॉलेज लैवल इंग्लिश होंगी है। तो जो तुम मतलब वो पास नहीं कर पाए टेस्ट तो थोड़ा मिलती है कॉम 1000 जो कि होंगे फाउंडेशन लैवल। तो जोड़ा आई थिंक जोड़ा अपना जे आप एग्जाम ना क्लीयर कर पाईए तो सानू फीस पैंदी होंगी है जी,
ਤੇ ਉਹ ਅਰਾਊਂਡ 1000 ਡਾਲਰ ਸੀ ਆ ਮਤਲਬ ਉਹ ਬਾਕੀ ਤੁਹਾਡੇ ਉੱਥੇ ਪੋਰਟਲ ਤੇ ਮੈਂਸ਼ਨ ਆਊਗਾ ਕਿਉਂਕਿ ਫੀਸ ਅਪ ਐਂਡ ਡਾਊਨਸ ਹੁੰਦੀ ਰਹਿੰਦੀ ਹੈ ਨਾ ਤੇ ਬਸ ਹਾਂ ਹਰ ਸਾਲ ਦਾ ਇਹ ਚੱਲਦਾ ਰਹਿੰਦਾ ਬਾਕੀ ਤੁਹਾਡੀ ਟੈਸਟ ਦੇ ਰਿਕੁਆਇਰਮੈਂਟ ਤੁਹਾਡੇ ਪੋਰਟਲ ਤੇ ਤੁਹਾਨੂੰ ਮੈਂਸ਼ਨ ਹੋ ਜਾਊਗੀ ਕਿ ਤੁਹਾਨੂੰ ਮੈਥਸ ਦਾ ਦੇਣਾ ਜਾਂ ਫਿਰ ਇੰਗਲਿਸ਼ ਦਾ ਦੇਣਾ ਜਾਂ ਫਿਰ ਇਕੱਲਾ ਮੈਥਸ ਜਾਂ ਫਿਰ ਇੰਗਲਿਸ਼ ਹੈ ਕਈਆਂ ਨੂੰ ਦੋਵੇਂ ਦੇਣੇ ਹੁੰਦੇ ਆ ਜਿਵੇਂ ਮੈਥਸ ਜਾਂ ਇੰਗਲਿਸ਼ ਦੇ ਕੋਰਸ ਦੇ ਹਿਸਾਬ ਨਾਲ ਰਿਕੁਆਇਰਮੈਂਟ ਹੁੰਦੀ ਹੈ ਸਾਨੂੰ ਨਹੀਂ ਸੀਗੇ ਸਾਨੂੰ ਸਿਰਫ ਇੰਗਲਿਸ਼ ਦੀ ਸੀਗੀ ਤਾਂ ਅਸੀਂ ਇੰਗਲਿਸ਼ ਦਾ ਦਿੱਤਾ ਅਤੇ ਇਹਦਾ ਮਟੀਰੀਅਲ ਬਾਰੇ ਗੱਲ ਦੱਸੀਏ ਮਤਲਬ ਮਟੀਰੀਅਲ ਬਾਰੇ ਗੱਲ ਕਰੀਏ ਤਾਂ ਤੁਹਾਨੂੰ ਪੋਰਟਲ 'ਤੇ ਇਜ਼ੀਲੀ ਅਵੇਲੇਬਲ ਹੋ ਜੂਗਾ ਅਤੇ ਇਟਸ ਲਾਈਕ ਜਿਵੇਂ ਆਲਸ ਟੈਸਟ ਹੁੰਦਾ ਇਵੇਂ ਦਾ ਹੀ ਹੁੰਦਾ ਹੈ ਅਤੇ ਤੁਸੀਂ ਥੋੜ੍ਹੀ ਬਹੁਤ ਜ਼ਰੂਰ ਪ੍ਰੈਕਟਿਸ ਕਰਿਓ ਹੈ ਨਾ ਅਸੀਂ ਤਾਂ ਇਹ ਕਹਾਂਗੇ ਪ੍ਰੈਕਟਿਸ ਕਰ ਲਿਓ ਤਾਂ ਜ਼ਿਆਦਾ ਬੈਟਰ ਰਹੂਗਾ ਕਿਉਂਕਿ ਇੱਥੇ ਇਹਨਾਂ ਦੇ ਟੈਸਟ ਸੈਂਟਰ 'ਚ ਤੁਸੀਂ ਇਹਨਾਂ ਦੇ ਲੈਪਟੋਪ 'ਤੇ ਬਹਿ ਕੇ ਇਹਨਾਂ ਦੇ ਪੀ ਸੀ 'ਤੇ ਹੀ ਦੇਣਾ ਇਹ ਨਹੀਂ ਕਿ ਤੁਸੀਂ ਆਪਣੇ ਲੈਪਟੋਪ ਲੈ ਕੇ ਜਾ ਰਹੇ ਹੋ ਜਾਂ ਫਿਰ ਆਪਣਾ ਜਿਵੇਂ ਵੀ ਆ ਸੋ ਇਟਸ ਅ ਬੈਟਰ ਥਿੰਗ ਕਿ ਤੁਸੀਂ ਪ੍ਰੈਕਟਿਸ ਕਰ ਲਿਓ ਅਤੇ ਆਪਾਂ ਆਪਣੀ ਲੋਕੇਸ਼ਨ ਬਦਲਦੀ ਕਿਉਂਕਿ ਆਪਾਂ ਕਲਾਸ ਲਾ ਲਈ ਹੈ ਕਲਾਸ ਓਵਰ ਹੋ ਚੁੱਕੀ ਹੈ ਅਤੇ ਜਿੱਥੇ ਆਪਾਂ ਪਹਿਲਾਂ ਬੈਠੇ ਸੀ ਉੱਥੇ ਆ ਗਏ ਕਾਫੀ ਸਟੂਡੈਂਟ ਅਤੇ ਹੁਣ ਅਸੀਂ ਇੱਥੇ ਵਧੀਆ ਲੋਕੇਸ਼ਨ ਮਿਲ ਗਈ ਸਾਹਮਣੇ ਡਾਊਨ ਟਾਊਨ ਦਾ ਵਿਊ ਆ ਅਤੇ ਗੱਲ ਕਰਦੇ ਹਾਂ ਆਪਾਂ ਉਸੇ ਟੋਪਿਕ 'ਤੇ ਆਉਂਦੇ ਹਾਂ ਜਿਹੜਾ ਥੋੜ੍ਹਾ ਬਹੁਤ ਇਨਫੋਰਮੇਸ਼ਨ ਰਹਿ ਗਈ ਸੀ ਉਹ ਹੁਣ ਆਪਾਂ ਬਾਈ ਦੱਸੂਗਾ ਸਾਨੂੰ ਅਤੇ ਬਾਈ ਦੱਸੋ ਅਤੇ ਰੈਸਟ ਵਧੀਆ ਸੀਗਾ ਵੀ ਤੁਸੀਂ ਇਹਦੀ ਡਿਟੇਲਸ ਕਿੱਥੇ ਮਤਲਬ ਤੁਹਾਨੂੰ ਮਿਲੇਗੀ ਹੈ ਨਾ ਡਿਟੇਲਸ ਤੁਹਾਨੂੰ ਮਿਲੇਗੀ ਕਾਲਜ ਦੀ ਜਿਹੜੀ ਪੋਰਟਲ ਹੈ ਬ੍ਰਾਈਟ ਸਪੇਸ ਨਾਮ ਕਰਕੇ ਤੁਸੀਂ ਲਿਖ ਸਕਦੇ ਹੋ ਬ੍ਰਾਈਟ ਸਪੇਸ ਜੋਰਜ ਬਰਾਊਨ ਕਾਲਜ ਅਤੇ ਉੱਥੇ ਤੁਹਾਡਾ ਉੱਥੇ ਮਿਲ ਜਾਣਾ ਉੱਥੇ ਫਿਰ ਸਰਚ ਬਾਰ ਹੁੰਦਾ ਸਰਚ ਬਾਰ 'ਤੇ ਜਾ ਕੇ ਤੁਸੀਂ ਉੱਥੇ ਸਰਚ ਕਰਨਾ ਹੈ ਅਤੇ ਆਪਣਾ ਪਲੇਸਮੈਂਟ ਅਸੈਸਮੈਂਟਸ ਪਲੇਸਮੈਂਟ ਅਸੈਸਮੈਂਟਸ ਤੋਂ ਸਰਚ ਕਰਨ ਤੋਂ ਬਾਅਦ ਉੱਥੇ ਤੁਹਾਨੂੰ ਸਾਰੀ ਡਿਟੇਲਸ ਰਹਿਣੀ ਈਚ ਐਂਡ ਐਵਰੀ ਵੀ ਤੁਸੀਂ ਕਿੱਦਾਂ ਆਪਣਾ ਐਗਜ਼ਾਮ ਲੈਣਾ ਤੁਹਾਡਾ ਐਗਜ਼ਾਮ ਸੈਂਟਰ ਕਿੱਥੇ ਹੋਵੇਗਾ ਵੀ ਤੁਹਾਨੂੰ ਜਿਹੜਾ ਸਟੱਡੀ ਮਟੀਰੀਅਲ ਹੈ ਕੀ ਲੋੜ ਹੈਗੀ ਹੈ ਵੈਸੇ ਤਾਂ ਚਲੋ ਵਨ ਟਾਈਮ ਪਰਫੋਰਮੈਂਸ ਹੈ ਬਟ ਚਲੋ ਆਪਾਂ ਆਪਣੇ ਆਪ ਨੂੰ ਪ੍ਰੈਕਟਿਸ ਕਰ ਸਕਦੇ ਹਾਂ ਸੋ ਡੈਟ ਸਾਨੂੰ ਐਗਜ਼ਾਮ ਦੇ ਟਾਈਮ 'ਤੇ ਕੋਈ ਪ੍ਰੋਬਲਮ ਨਾ ਆਵੇ ਜਾਵੇ ਅਤੇ ਕਈ ਵਾਰੀ ਕੁਸ਼ਚਨ ਆਉਂਦੇ ਆ ਕਿ ਐਗਜ਼ਾਮ ਬੁੱਕ ਕਿਵੇਂ ਕਰੀਏ ਆਪਾਂ ਹੈ ਨਾ ਜਿਵੇਂ ਜੇ ਤੁਹਾਨੂੰ ਆਫਲਾਈਨ ਵੀ ਐਗਜ਼ਾਮ ਦੇਣਾ ਤੁਸੀਂ ਡਾਇਰੈਕਟ ਵਿਜ਼ਿਟ ਕਰਕੇ ਵੀ ਇਹਨਾਂ ਦੇ ਮੇਨ ਬਿਲਡਿੰਗ 'ਚ ਸੈਂਟ ਜੇਮ ਕੈਂਪਸ ਮੇਨ ਬਿਲਡਿੰਗ ਸੈਕਿੰਡ ਫਲੋਰ 'ਤੇ ਤੁਸੀਂ ਡਾਇਰੈਕਟ ਆ ਕੇ ਵੀ ਟੈਸਟ ਦੇ ਸਕਦੇ ਹੋ ਜੇ ਤੁਸੀਂ ਬੁੱਕ ਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਮੇਲ ਕਰ ਦਿਓ ਹੈ ਨਾ ਡਾਇਰੈਕਟ ਮੇਲ ਪਾ ਦਿਓ ਅਤੇ ਇਹ ਤੁਹਾਨੂੰ ਡੇਟ ਅਤੇ ਟਾਈਮਿੰਗ ਵੀ ਦੱਸ ਦੇਣਗੇ ਜੇ ਤੁਸੀਂ ਅਪੋਇੰਟਮੈਂਟ ਨਹੀਂ ਵੀ ਲਈ ਤਾਂ ਤੁਸੀਂ ਕੋਈ ਨਹੀਂ ਡਾਇਰੈਕਟ ਆਓ ਇੱਥੇ ਅਤੇ ਮੇਨ ਬਿਲਡਿੰਗ ਐਂਡ ਅਤੇ ਆਪਣੀ ਆਈਡੈਂਟੀਟੀ ਕਾਰਡ ਤੁਸੀਂ ਮੰਗਦੇ ਹੈ ਨਾ ਜਿਵੇਂ ਪਾਸਪੋਰਟ ਕਾਰਡ ਹੋ ਜਾਂਦਾ ਤੁਹਾਡਾ ਪਾਸਪੋਰਟ ਪਾਸਪੋਰਟ ਕਿਉਂਕਿ ਤੁਸੀਂ ਫਸਟ ਟਾਈਮ ਪਾਸਪੋਰਟ ਚੱਲਦਾ ਤੁਸੀਂ ਫਸਟ ਟਾਈਮ ਆਏ ਤਾਂ ਤੁਹਾਡੇ ਕੋਲ ਪਾਸਪੋਰਟ ਫਿਜ਼ੀਕਲੀ ਹੋਣਾ ਜ਼ਰੂਰੀ ਹੈ ਨਾ ਫੋਨ 'ਚ ਨਾ ਲੈ ਕੇ ਆਇਓ ਫਿਜ਼ੀਕਲੀ ਨਾਲ ਲੈ ਕੇ ਆਇਓ ਅਤੇ ਇੱਧਰ ਕੋਈ ਪੈਨ ਐਂਡ ਪੇਪਰ ਟੈਸਟ ਨਹੀਂ ਆ ਇਹ ਇਹਨਾਂ ਦੇ ਪੀ ਸੀ 'ਚ ਹੀ ਹੁੰਦਾ ਪੈਨ ਪੇਪਰ ਲਾਉਣ ਦੀ ਕੋਈ ਜ਼ਰੂਰਤ ਬਾਕੀ ਤੁਸੀਂ ਜੇ ਬੁੱਕ ਕਰਨਾ ਹੋਵੇ ਟੈਸਟ ਤਾਂ ਤੁਹਾਡਾ ਸਟਿਊ ਵੀ ਹੁੰਦਾ ਇੱਕ ਸਟਿਊ ਵੀ ਉਹਦੇ ਵਿੱਚ ਤੁਸੀਂ ਜਾ ਕੇ ਉੱਥੇ ਰਜਿਸਟ੍ਰੇਸ਼ਨ ਸਰਵਿਸਿਸ ਵਿੱਚ ਹੁੰਦਾ ਉੱਥੇ ਵਿੱਚ ਆ ਜਾਂਦਾ ਪਲੇਸਮੈਂਟ ਟੈਸਟ ਤਾਂ ਪਲੇਸਮੈਂਟ ਟੈਸਟ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਤੁਹਾਡਾ ਕਿਹੜਾ ਸਲੋਟ ਤੁਹਾਨੂੰ ਅਵੇਲੇਬਲ ਹੈ ਫਿਰ ਉਹਦੇ ਨਾਲ ਤੁਹਾਨੂੰ ਕੀ ਬੈਨੀਫਿਟ ਹੁੰਦਾ ਤੁਹਾਡੇ ਕੋਲ ਕਾਲਜ ਤੁਹਾਡਾ ਜਿਹੜਾ ਡਾਟਾ ਕਾਲਜ ਤੋਂ ਪਹਿਲਾਂ ਚੱਲ ਜਾਂਦਾ ਜਿਹੜੀ ਤੁਹਾਡੀ ਸੀਟ ਹੁੰਦੀ ਉਹ ਬੁੱਕ ਹੁੰਦੀ ਆ ਤੁਹਾਨੂੰ ਕੋਈ ਇਸ਼ੂ ਨਹੀਂ ਆਉਂਦੀ ਇੱਥੇ ਆ ਕੇ ਤੁਹਾਨੂੰ ਲਿਖਾਉਣ ਦੀ ਲੋੜ ਨਹੀਂ ਤੁਸੀਂ ਸਿਰਫ ਆਉਣਾ ਆਪਣਾ ਨਾਮ ਦੱਸਣਾ ਉਹਨਾਂ ਨੂੰ ਸਕਰੀਨਸ਼ਾਟ ਦੱਸਣਾ ਜਿਹੜਾ ਤੁਸੀਂ ਮਤਲਬ ਡੇਟ ਚੂਜ਼ ਕੀਤੀ ਹੈ ਅਤੇ ਤੁਹਾਨੂੰ ਕਨਫਰਮੇਸ਼ਨ ਆ ਜਾਂਦੀ ਹੈ ਉਹਦੇ ਉਹ ਵੀ ਤੁਹਾਨੂੰ ਸਟੂਡੀ ਦੇ ਵਿੱਚ ਆ ਜਾਣਾ ਕਨਫਰਮੇਸ਼ਨ ਅਤੇ ਐਸ ਟੀ ਯੂ ਵੀ ਦਾ ਜਿਹੜਾ ਪਾਸਵਰਡ ਆਈ ਡੀ ਪਾਸਵਰਡ ਤੁਹਾਡੇ ਓਫਰ ਲੈਟਰ 'ਤੇ ਮੈਂਸ਼ਨ ਹੋਊਗਾ ਹੈ ਨਾ ਅਤੇ ਤੁਸੀਂ ਉੱਥੇ ਜਾ ਕੇ ਈਜ਼ੀਲੀ ਦੇਖ ਸਕਦੇ ਹੋ ਅਤੇ ਉਹਨੂੰ ਓਪਨ ਕਰ ਸਕਦੇ ਹੋ ਬਾਕੀ ਅੱਜ ਦਾ ਵਲੋਗ ਇਹੀ ਸੀਗਾ ਕਾਫੀ ਇਨਫੋਰਮੇਟਿਵ ਸੀਗਾ ਅਤੇ ਜਿਹੜੇ ਨਵੇਂ ਸਟੂਡੈਂਟਸ ਆ ਰਹੇ ਨੇ 2024 ਜੈਨ ਇਨਟੇਕ 'ਚ ਜਾਂ ਮੇਨ ਇਨਟੇਕ 'ਚ ਆਉਣਗੇ ਉਹਨਾਂ ਲਈ ਕਾਫੀ ਬੈਨੀਫਿਸ਼ੀਅਲ ਵਲੋਗ ਆ ਅਤੇ ਉਹਨਾਂ ਨਾਲ ਸ਼ੇਅਰ ਵੀ ਕਰ ਦਿਓ ਬਾਕੀ ਜੇ ਕਿਸੇ ਨੂੰ ਵੀ ਕੋਈ ਵੀ ਕੁਐਰੀ ਹੋਈ ਤੁਸੀਂ ਇੰਸਟਾਗ੍ਰਾਮ ਆਈ ਡੀ 'ਤੇ ਮੈਸੇਜ ਵੀ ਕਰ ਸਕਦੇ ਹੋ ਅਤੇ ਕਮੈਂਟ ਕਰਕੇ ਵੀ ਦੱਸ ਸਕਦੇ ਹਾਂ ਅਤੇ ਕੋਈ ਸੀਗਾ ਪਿੱਛੇ ਕੋਈ ਵੀ ਅਤੇ ਅਸੀਂ ਡੈਫੀਨੇਟਲੀ ਅਸੀਂ ਰਿਪਲਾਈ ਕਰਾਂਗੇ ਹੈ ਨਾ ਜਿੰਨੀ ਵੀ ਹੈਲਪ ਹੋਊਗੀ ਅਸੀਂ ਟੈਸਟ ਦੇ ਰਿਗਾਰਡਿੰਗ ਜ਼ਰੂਰ ਹੈਲਪ ਕਰਾਂਗੇ ਕਿਸੇ ਹਾਂ ਅਤੇ ਆਪਣਾ ਅੱਜ ਫਸਟ ਸਮੈਸਟਰ ਕੰਪਲੀਟ ਹੋ ਚੁੱਕਿਆ ਜੀ ਫਾਈਨਲੀ ਪਤਾ ਵੀ ਲੱਗਿਆ ਕਿਵੇਂ ਹੈ ਨਾ ਬਾਕੀ ਹੁਣ ਹਾਂ ਅਤੇ ਬਸ ਹੁਣ ਸਮੈਸਟਰ ਬ੍ਰੇਕ ਆ 15 ਦਿਨਾਂ ਦੀ ਅਤੇ ਉਸ ਤੋਂ ਬਾਅਦ ਆਪਾਂ ਆਪਣੇ ਕਾਲਜ ਦਾ ਫੁੱਲ ਡਿਟੇਲ ਵੀ ਅਤੇ ਫੁੱਲ ਵਲੋਗ ਲੈ ਕੇ ਆਵਾਂਗੇ ਮਤਲਬ ਪੂਰਾ ਕਾਲਜ ਦਿਖਾਊਂਗਾ ਅਤੇ ਹੋਪ ਸੋ ਵਲੋਗ ਵਧੀਆ ਲੱਗਿਆ ਹੋਊਗਾ ਵਧੀਆ ਲੱਗਿਆ ਹੋਇਆ ਤਾਂ ਲਾਈਕ ਕਮੈਂਟ ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ ਹੈ ਨਾ ਅਤੇ ਮਿਲਦੇ ਆਪਾਂ ਨਵੇਂ ਵਲੋਗ ਵਿੱਚ ਅਤੇ ਇੱਕ ਵਾਰੀ ਤੁਹਾਨੂੰ ਡਾਊਨ ਟਾਊਨ ਦਾ ਵਿਊ ਦਿਖਾ ਦਈਏ ਅਤੇ ਉਸ ਤੋਂ ਬਾਅਦ ਮਿਲਦੇ ਹਾਂ ਆਹ ਦੇਖੋ ਜੀ ਕਾਲਜ ਬੜੀ ਵਧੀਆ ਜਗ੍ਹਾ ਹੈ ਅੱਜ ਧੁੱਪ ਵੀ ਮੌਸਮ ਵੀ ਬਿਲਕੁਲ ਵਧੀਆ ਹੋ ਰਿਹਾ ਐਂਡ ਅਤੇ ਬਸ ਅੱਜ ਦਾ ਵਲੋਗ ਇਹੀ ਸੀਗਾ ਅਤੇ ਮਿਲਦੇ ਆਪਾਂ ਨਵੇਂ ਵਲੋਗ ਵਿੱਚ ਸਤਿ ਸ਼੍ਰੀ ਅਕਾਲ ਜੀ